ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਦੇਖੋ, ਆ ਵੀਡੀਓ ਦੇ ਵਿੱਚ ਦੱਸਿਆ ਗਿਆ 2.4 ਲੀਟਰ ਤੇ 3 ਲੀਟਰ ਦੇ ਪਿਸਟਨ ਦੇ ਵਿੱਚ ਕੀ ਫਰਕ ਹੁੰਦਾ, ਕਿੱਦਾਂ ਚੱਲਦੇ ਨੇ ਉਹ। ਜਿਹੜਾ ਦੇਖੋ 3 ਲੀਟਰ ਆ ਤੇ ਉਹਦੀ ਜਿਹੜਾ ਸਟ੍ਰੋਕ ਆ ਉਹ ਲੌਂਗਰ ਹੁੰਦਾ, ਉਹ ਜ਼ਿਆਦਾ ਡੀਪ, ਜਿਹੜਾ ਟੌਪ ਡੈਡ ਸੈਂਟਰ ਟੂ ਬਾਟਮ ਡੈਡ ਸੈਂਟਰ ਤੱਕ ਜ਼ਿਆਦਾ ਜਾਂਦਾ, ਟਰੈਵਲ ਜ਼ਿਆਦਾ ਕਰਦਾ ਉਹ। ਤੇ ਉਹਦੇ ਨਾਲ ਫਿਊਲ ਤੇ ਜਿਹੜੀ ਹਵਾ ਆ ਉਹ ਵੀ ਜ਼ਿਆਦਾ ਟਰੈਵਲ ਕਰਦੀ ਆ ਇਹਦੇ ਵਿੱਚ, ਤੇ ਉਹਦੇ ਨਾਲ ਇਹਨੂੰ ਜ਼ਿਆਦਾ ਪੁਸ਼ ਮਿਲਦਾ ਤੇ ਜ਼ਿਆਦਾ ਪਾਵਰ ਵੀ ਮਿਲਦੀ ਹੈ ਇੰਜਨ ਨੂੰ। ਇਹ ਫ਼ਰਕ ਹੁੰਦਾ ਆ 2.4 ਲੀਟਰ ਤੇ 3 ਲੀਟਰ ਦੀ ਪਾਵਰ ਦੇ ਵਿੱਚ। ਠੀਕ ਆ ਜੀ, ਆਈ ਹੋਪ ਇਹ ਤੁਹਾਨੂੰ ਅੰਡਰਸਟੈਂਡ ਤੁਸੀਂ ਕਰ ਲਿਆ ਹੋਣਾ ਕਿ ਕੀ ਫ਼ਰਕ ਹੁੰਦਾ ਇਹਦੇ ਵਿੱਚ। ਚਲੋ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ।